दीपक जी, पिछले दिनों तो जिहड़ियां खबरां तुसीं सांझियां करदे आ रहे हो उस तों संकेत मिलने शुरू हो गए सी, पर हुण इह गल दी पुष्टि हो चुकी है कि जिमनी चोणां दे मैदान दे विच्चों अकाली दल मैदान छड्ड के फरार हो गया। बिल्कुल जी, अज श्रोमणी अकाली दल दे इतिहास दे विच काला दिन है। श्रोमणी अकाली दल दे इतिहास दे विच मौजूदा जरनैल ने एक नवी पिरत पाती के जरनैल तनखाइया करार सीगा ते बाकी फौज खड़ी होनी मैदान दे विच, जां आप ही कहता फौज नूं कि भज जाओ। सो 100 साल पुरानी पार्टी मतलब 1920 दे विच अकाली दल होंद चाहुंदा है ते 103-104 साल हो गए। 100 साल पुरानी पार्टी जिहदा इतिहास ही जूझना सी जी, जिहदा इतिहास ही लड़ना सी, जिहदा इतिहास ही जित हार दी बजाय मोर्चियां ते खड़े रहना सी, वो एक चोण मोर्चे तो भज गई। सवाल यही सीगा कि इस संस्था की होंद किस काम लई सी, इस संस्था का जन्म किस काम लई सी। जी, श्री अकाल तख्त साहब तो बाद श्रोमणी गुरुद्वारा प्रबंधक कमेटी, ते श्रोमणी गुरुद्वारा प्रबंधक कमेटी तो बाद श्रोमणी अकाली दल। जी, मतलब जे धार्मिक कमां नूं SGPC देख रही सी ते अकाली दल दा कम पेंडू पद्धर ते किसानी मसलियां नूं वेखणा, पिंड मसलियां नूं वेखणा ते समुचे सिख मसलियां नूं राजनीतिक समाजिक पद्धर ते वेखणा, इह जिम्मेवारी सी। जी, ठीक है, तुसीं चोण प्रक्रिया च आ गए, सत्ता सुख च आ गए, फिर अचानक इह जी स्थिति की बन गई कि जिहड़ी पार्टी सारी जरनैल हुंदे सी, जिहड़ी पार्टी दे विच हर व्यक्ति जरनैल हुंदा सी, है ना, मतलब जेकर आपां सिख इतिहास दे विच जाइए तां दसम पातशाह श्री गुरु गोबिंद सिंह जी दा फरमान आपे गुरचेला जी। सो उस सिधांत की पालना करने वाली पार्टी हुण इह कहि के साडा तां इक्को जरनैल है, साडा तां इक्को लीडर है, उह तों बिना तां असीं भगौड़े हां जी जी, ते इस ने अज अकाली दल दे उत्ते काला धब्बा लाता। और अज जिस कदर आपां पिछले 2-3 दिनां तों इह गल करदे आ रहे सी, खास करके जिस दिन कोर कमेटी की बैठक होनी सी उस तों इक दिन पहलां इसे प्रोग्राम च आपां गल करदे आ कहा सीगा कि सवेर नूं इह शायद फैसला आ सकदा है कि अकाली दल चोण नहीं लड़ेगा। चलो उस कोर कमेटी चों बच गए, उस कोर कमेटी दे वाले नाले जथेदार कैनी रघुवीर सिंह होरां कोल चले गए, जिथों जथेदार साहब ने स्पष्ट करता कि सुखबीर बादल ते रोक है, पार्टी ते थोड़ा जी। ते पर अज जदों पूरी मतलब प्रेस कॉन्फ्रेंस अपनी पूरी मीटिंग तो बाद मीडिया सामने गल रखी तां कहा जी कि असीं जथेदार साहब दे हुक्मां तों बाद थोड़ा जा सकदे हां, असीं तख्त तों समर्पित हैं जी, असीं उहनां दे फैसले तों बाद थोड़ा जा सकदे हां जी, जदों साडा जरनैल ही नहीं लड़ सकदा फिर असीं क्यों क्यों बई। जथेदार साहिबान ने तख्त साहब ने सद्या किहनूं सीगा जी, जिन्हां दी 2007 तों लैके 17 तक सरकार रही, मतलब अकाली BJP सरकार दे विच सिख मंत्रियां नूं जी, इहदा मतलब सरकार दे फैसलिआं दे नाल सद्दा सी, पार्टी दे वालिआं दा सद्दा ही नहीं सी सुणिआ जी। ते जे तुसीं इह कहिंदे हो कि असीं सुखबीर बादल दे नाल खड़े हां कि जी साडे पार्टी प्रधान नूं जदों इह हो गया कि उहनां प्रचार कर सकदे चोण लड़ सकदे फिर असीं उह तों बाहर नहीं जा सकदे, फिर तां SGPC चोण वी ना लड़ो जी, फिर जी उह वी तां पार्टी लड़ रही है जी, वह भी तो पार्टी के लीडर खड़े कर रहे हो। सो इसलिए अकाली दल अज अपनी हार नू, अपनी नलायकी नू, है अपनिया कमजोरियां नू जथेदार साहिबान के हुक्मों के लपेट के पेश करने की कोशिश कर रहा है, एक होर कमजोरी है तुहाडी वड्डी जी। अज श्रोमणी अकाली दल ने मैदान नहीं छड्डिया, अज श्रोमणी अकाली दल ने चोण ना लड़न का फैसला नहीं लिया, उन्होंने यह दस्या कि असीं चोण लड़न दे हुण समर्थ ही नहीं रहे, असीं चोण लड़न दे हुण योग ही नहीं रहे, असीं चोण लड़न वाली स्थिति च नहीं रहे। की कल्ला मसला ये सुखबीर बादल दा पर्दे पिछे जाना है जी, जां सुखबीर बादल ने यह कहता कि ना मैं चोण लड़ सकदा, ना मैं प्रचार कर सकदा, ना मैं पार्टी फंड दे सकदा, आपे लड़ लो, किते पैसे खर्चन तो मारे तो नहीं भजे जरनैल दे बाकी सिपाही जी। सो सवाल खर्चे का भी तो नहीं कहा कि सुखबीर यह खर्चा करे तो ही है, पर अज श्रोमणी अकाली दल इतिहास दे विच काला दिन है, अज नहीं तो कल अकाली दल नवे रूप च सुरजीत होवेगा, और उम्मीद की जाती खेतरी पार्टी के रूप च जीउंदी रहे पार्टी जी, है ना, पर वो किसी धिर दी धड़े दी व्यक्ति दी जगीर ना होवे। पर अज 24 अक्टूबर 2024 इस काम लई जाणिया जाएगा कि इन्हां दी पार्टी बादल दे राज विच, बादल दी अगवाई विच
ਬਾਦਲ ਦੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਮੈਦਾਨ ਚੋਂ ਭੱਜ ਗਈ ਸੀ। ਜੀ ਵੈਸੇ ਸੰਕੇਤ ਵਿਜੇ ਜੀ ਉਸ ਦਿਨ ਮਿਲ ਗਏ ਸੀ ਜਦੋਂ ਜਲੰਧਰ ਦੀ ਜਿਮਨੀ ਚੋਣ ਸੀ ਤੇ ਤੱਕੜੀ ਚੋਣ ਨਿਸ਼ਾਨ ਵਾਲੇ ਨੂੰ ਬਾਦਲ ਧੜਾ ਆਪਣਾ ਉਮੀਦਵਾਰ ਮੰਨਣ ਲਈ ਤਿਆਰ ਨਹੀਂ ਸੀ ਜੀ। ਤੇ ਇਹ ਕਹਿੰਦੇ ਸੀ ਕਿ ਸਾਡਾ ਤਾਂ ਗੱਠਜੋੜ ਹੋ ਗਿਆ ਜੀ, ਬਹੁਜਨ ਸਮਾਜ ਪਾਰਟੀ ਨੇ ਹੱਥ ਹੀ ਆ ਸਾਡਾ ਚੋਣ ਨਿਸ਼ਾਨ। ਜੀ ਮੈਨੂੰ ਤਾਂ ਇਹ ਫਿਕਰ ਸੀ ਉਸ ਦਿਨ ਕਿ ਕੋਈ ਇਹ ਪਟੀਸ਼ਨ ਨਾ ਪਾ ਦੇਵੇ ਕਿ ਬਈ ਬਾਦਲਾਂ ਨੇ ਚੋਣ ਨਿਸ਼ਾਨ ਛੱਡਤਾ ਤੱਕੜੀ, ਹੈ ਨਾ, ਤੇ ਇਹਨਾਂ ਨੂੰ ਨਾ ਦਿੱਤਾ ਜਾਵੇ, ਇਹਨਾਂ ਤੋਂ ਵਾਪਸ ਲੈ ਲਿਆ ਜਾਵੇ। ਸੋ ਅਜੇ ਵੀ ਪਾਰਟੀ ਦੇ ਉੱਤੇ ਚੋਣ ਕਮਿਸ਼ਨ ਕੋਲ ਕਈ ਪਹਿਲੂਆਂ ਤੇ ਮਸਲੇ ਖੜੇ ਨੇ ਕਿ ਧਾਰਮਿਕ ਹੁਕਮਾਂ ਨੂੰ ਮੰਨਣ ਦੇ ਹਵਾਲੇ ਨਾਲ ਇਹ ਵੀ ਕਿਹਾ ਜਾ ਸਕਦਾ ਕਿ ਤਾਂ ਇੱਕ ਧਰਮ ਨਾਲ ਪਾਰਟੀ ਰਹੇਗੀ ਜੀ, ਜਦੋਂ ਕਿ ਹੈ ਹੀ ਸਿੱਖ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਸੀ। ਜੀ ਤੁਸੀਂ ਉਹ ਪੱਖ ਵੀ ਛੱਡਿਆ, ਤੁਸੀਂ ਕਿਸਾਨੀ ਪੱਖ ਵੀ ਛੱਡਿਆ, ਤੁਸੀਂ ਪੇਂਡੂ ਧਰਾਤਲ ਵੀ ਛੱਡੀ, ਤੁਸੀਂ ਪੰਜਾਬ ਦੇ ਮੁੱਦੇ ਵੀ ਛੱਡੇ ਤੇ ਅੱਜ ਤੁਸੀਂ ਮੈਦਾਨ ਵੀ ਛੱਡਤਾ, ਤੇ ਫਿਰ ਬਚਿਆ ਕੀ ਹੈ ਜਨਾਬ? ਦੀਪਕ ਜੀ, ਇਸ ਹਿਸਾਬ ਨਾਲ ਅਕਾਲੀ ਦਲ ਵੱਲੋਂ ਜੋ ਮੈਦਾਨ ਛੱਡਿਆ ਗਿਆ, ਜਿਹੜੀ ਹੁਣ ਇਹ ਜ਼ਮੀਨ ਖਾਲੀ ਹੋਏਗੀ, ਸਿਆਸੀ ਜ਼ਮੀਨ, ਉਹਦਾ ਫਾਇਦਾ ਕਿਹਨੂੰ ਹੋਏਗਾ ਜੀ? ਅੱਜ ਕੱਲ੍ਹ ਚਲੋ ਸਾਧਨ ਸੰਪੰਨ ਹੋ ਗਏ ਆਪਣੇ ਬੰਦੇ, ਅੱਗੇ ਪਿੰਡਾਂ 'ਚੋਂ ਨਾ ਸੰਗਰਾਂਦ ਵਾਲੇ ਦਿਨ ਜਾਂ ਮੱਸਿਆ ਵਾਲੇ ਦਿਨ ਟਰੈਲੀਆਂ ਜਾਂਦੀਆਂ ਹੁੰਦੀਆਂ ਸੀ, ਮਤਲਬ ਨੇੜਲੇ ਜਿਹੜੇ ਵੀ ਇਤਿਹਾਸਕ ਗੁਰੂ ਘਰ ਨੇ, ਜਿਵੇਂ ਸਾਡੇ ਫਤਿਹਗੜ੍ਹ ਸਾਹਿਬ ਇਲਾਕੇ ਤੋਂ ਪਿੰਡਾਂ ਤੋਂ ਫਿਰ ਫਤਿਹਗੜ੍ਹ ਸਾਹਿਬ ਨੂੰ ਟਰੈਲੀਆਂ ਆਉਂਦੀਆਂ ਹੁੰਦੀਆਂ ਸੀ ਜੀ। ਫਿਰ ਪਿੰਡ ਵਾਲੀ ਬਜ਼ੁਰਗ ਬੇਬੇ ਜਿਹਦੀ ਟਰੈਲੀ 'ਚ ਚੜ ਗਈ ਨਾ, ਫਿਰ ਉਤਰ ਦੀ ਹੁੰਦੀ ਨਾ ਭਾਈ ਹੁਣ ਨੀ ਮੈਥੋਂ ਉਤਰ ਕੇ ਦੂਜੀ ਟਰੈਲੀ ਚੜ੍ਹਾਉਣਾ, ਮੈਂ ਤਾਂ ਭਾਈ ਇਹਨਾਂ ਨਾਲੇ ਜਾ ਆਉਂਗੀ, ਹੈ ਨਾ। ਸੋ ਹੁਣ ਸੁਖਬੀਰ ਬਾਦਲ ਹੋਰਾਂ ਦੀ ਦਲ ਨੇ, ਇਹਨਾਂ ਦੀ ਧਿਰ ਨੇ ਮੈਦਾਨ ਛੱਡਤਾ। ਹੁਣ ਇਹਨਾਂ ਦੇ ਵਰਕਰ ਕਿਸੇ ਦੀ ਟਰੈਲੀ 'ਚ ਤਾਂ ਚੜ੍ਹਨਗੇ ਨਾ 23-13 ਨਵੰਬਰ ਨੂੰ, ਤੇ ਜਿਹਦੀ ਟਰੈਲੀ 'ਚ ਚੜ੍ਹ ਗਏ ਬਾਅਦ 'ਚੋਂ ਫਿਰ 2027 'ਚ ਜਾ ਕੇ ਚੋਣਾਂ ਦੇ ਸਮੇਂ ਸੁਖਬੀਰ ਬਾਦਲ ਕਹੇ ਕਿ ਹੁਣ ਉਤਰਿਆ ਮੇਰੀ ਟਰਾਲੀ 'ਚ ਵਾਪਸ ਆ ਜਾਓ, ਫਿਰ ਨੀ ਅਗਲਾ ਮੁੜਨ ਦਿੰਦਾ, ਨਾ ਉਤਰਨ ਵਾਲੇ ਦਾ ਜੀ ਕਰਨਾ ਤੇ ਨਾ ਤਾਰਨ ਵਾਲੇ ਦਾ ਦਿਲ ਕਰਨਾ। ਸੋ ਸਵਾਲ ਇਹ ਹੈ ਕਿ ਤੁਸੀਂ ਆਪ ਤਾਂ ਫੈਸਲਾ ਲੈ ਲਿਆ ਕਿ ਅਸੀਂ ਚੋਣ ਨਹੀਂ ਲੜਨੀ ਜੀ, ਪਰ ਜਿਹੜੇ ਤੁਹਾਡੇ ਜ਼ਿਲ੍ਹਾ ਪੱਧਰ ਦੇ ਲੀਡਰ ਨੇ, ਜਿਹੜੇ ਹਲਕੇ ਦੇ ਲੀਡਰ ਨੇ, ਜਿਹੜੇ ਉੱਥੇ ਵਰਕਰ ਨੇ, ਜਿਹੜੇ ਉੱਥੇ ਤੁਹਾਡੇ ਸਮਰਥਕ ਨੇ, ਉਹਨਾਂ ਨੂੰ ਕਿਸ ਰਾਹ ਤੇ ਛੱਡਿਆ ਜਨਾਬ ਜੀ? ਉਹਨਾਂ ਬਾਰੇ ਕੀ ਫੈਸਲਾ ਲਿਆ ਜੀ? ਉਹਨਾਂ ਬਾਰੇ ਕੀ ਰਾਏ ਬਣਾਈ? ਅਕਾਲੀ ਦਲ ਦਾ ਵਰਕਰ, ਅਕਾਲੀ ਦਲ ਦਾ ਲੀਡਰ, ਅਕਾਲੀ ਦਲ ਦਾ ਸਮਰਥਕ ਵੋਕਲ ਰਿਹਾ, ਸਟੈਂਡ ਲੈਂਦਾ ਰਿਹਾ, ਲੀਕ ਖਿੱਚ ਕੇ ਪਿੰਡ ਤੋਂ ਲੈ ਕੇ ਹਲਕੇ ਤੱਕ ਖੜਦਾ ਰਿਹਾ, ਚਾਹੇ ਉਹ ਡੀਸੀ ਮੂਹਰੇ ਹੋਵੇ, ਚਾਹੇ ਉਹ MP ਮੂਹਰੇ ਹੋਵੇ, ਚਾਹੇ ਉਹ ਥਾਣੇ ਮੂਹਰੇ ਹੋਵੇ, ਚਾਹੇ ਪਿੰਡ ਦੇ ਵਿੱਚ ਕੋਈ ਪੱਧਰ ਹੋਵੇ, ਵੱਖਰੀ ਪਛਾਣ ਹੁੰਦੀ ਹੈ ਕਿ ਵੀ ਅਕਾਲੀ ਲੀਡਰ ਹੈ, ਇਹ ਅਕਾਲੀ ਵਰਕਰ ਹੈ, ਵੀ ਇਹ ਤਾਂ ਅਕਾਲੀ ਸਮਰਥਕ ਹੈ। ਤੇ ਹੁਣ ਜਦੋਂ ਤੁਹਾਡਾ ਬੂਥ ਹੀ ਨਹੀਂ ਲੱਗਣਾ, ਤੁਹਾਡਾ ਉਮੀਦਵਾਰ ਹੀ ਨਹੀਂ ਹੋਣਾ, ਤੇ ਉਹ ਜਿਹਦੇ ਅੰਦਰ ਰਾਜਨੀਤੀ ਪਈ ਹੈ ਉਹ ਕਿਸੇ ਨੂੰ ਤਾਂ ਵੋਟ ਪਾਉਣ ਜਾਊਗਾ ਜੀ, ਉਹ ਕਿਹਨੂੰ ਪਾਊਗਾ? ਸੋ ਇਹ ਤੁਹਾਡਾ ਫੈਸਲਾ ਕਿਹਨੂੰ ਫਾਇਦਾ ਦਊਗਾ? ਪਹਿਲਾ ਸਵਾਲ। ਇਸ ਮੌਕੇ ਸੁਧਾਰ ਲਹਿਰ ਜਦੋਂ ਸਾਹਮਣੇ ਆਈ ਤਾਂ ਬਾਦਲ ਦਲ ਕੀ ਕਹਿੰਦਾ ਸੀ ਕਿ ਜੀ ਇਹਨਾਂ ਦੀ ਪਿੱਠ ਤੇ RSS BJP ਹੈ। ਮੈਂ ਕਹਿੰਦਾ ਹੋਊਗੀ, ਆਪਾਂ ਮੰਨਦੇ ਹਾਂ ਕਿ ਹੈਗੀ ਹੈ ਜੀ। ਤੁਸੀਂ ਫਿਰ ਜਥੇਦਾਰ ਸਾਹਿਬਾਨ ਨੇ ਫੈਸਲੇ ਲੈਣੇ ਸ਼ੁਰੂ ਕੀਤੇ, ਬਲਟੋਹੇ ਤੋਂ ਲੈ ਕੇ ਤੁਹਾਡੇ ਲੀਡਰਾਂ ਤੱਕ ਦੀ ਟੋਨ ਇਹੀ ਰਹੀ ਕਿ RSS ਦੇ ਦਬਾਅ ਹੇਠ ਹੈ ਜੀ ਜੀ। ਪਰ ਅੱਜ ਤੁਹਾਡਾ ਫੈਸਲਾ ਤੁਹਾਡੇ ਵੋਟਰਾਂ ਨੂੰ ਕਿੱਧਰ ਤੋਰਨ ਵਾਲਾ ਮੰਨੀਏ? ਕਿਤੇ ਬਾਕੀਆਂ ਨੂੰ ਕਹਿੰਦੇ ਕਹਿੰਦੇ ਤੁਸੀਂ RSS BJP ਦੇ ਦਬਾਅ ਹੇਠ ਤਾਂ ਨੀ ਕਿ ਤੁਸੀਂ ਆਪਣਾ ਸਾਰਾ ਵੋਟ ਬੈਂਕ ਉਹਨਾਂ ਦੀ ਝੋਲੀ ਪਾਉਣ ਜਾ ਰਹੇ ਜੀ? ਇਸ ਜਿਮਨੀ ਚੋਣਾਂ ਚ ਕਿੰਨੀਆਂ ਸੀਟਾਂ ਤੇ ਜਿਮਨੀ ਚੋਣ ਹੈ? 4 ਤੇ। ਚਾਰਾਂ ਦੇ ਵਿੱਚ BJP ਕੋਲ 3 ਉਮੀਦਵਾਰ ਅਕਾਲੀ ਨੇ। ਦੱਸ ਦੇਣ ਫਿਰ ਕਿ ਅਗਲਿਆਂ ਦੀ ਪੁਰਾਣੀ ਸਾਂਝ ਕਿਹਦੇ ਨਾਲ? ਅੱਜ ਚੱਬੇਵਾਲ ਤੋਂ BJP ਨੇ ਆਪਣਾ ਉਮੀਦਵਾਰ ਨਹੀਂ ਦਿੱਤਾ ਸੀ ਜੀ, ਅੱਜ ਉਹਨਾਂ ਨੇ ਸਾਬਕਾ ਅਕਾਲੀ ਮੰਤਰੀ ਚੱਬੇਵਾਲ ਤੋਂ ਹੀ ਅਕਾਲੀ ਦਲ ਦਾ MLA ਰਿਹਾ ਸੋਹਣ ਸਿੰਘ ਠੰਡਲ ਨੂੰ BJP ਨੇ ਸ਼ਾਮਲ ਕੀਤਾ, ਸ਼ਾਮਲ ਕਰਦੇ ਟਿਕਟ ਦੇ ਦਿੱਤੀ। ਤੇ ਉਹ ਠੰਡਲ ਜਿਹੜਾ ਅਕਾਲੀ ਦਲ ਦੀ ਟਿਕਟ ਤੇ ਲੜਨਾ ਚਾਹੁੰਦਾ ਸੀ ਪਰ ਇਧਰ ਸਪਸ਼ਟ ਨਹੀਂ ਸੀ ਕਿ ਚੋਣ ਲੜਨੀ ਹੈ ਕਿ ਨਹੀਂ ਲੜਨੀ, ਤੇ ਅੱਜ ਜਦੋਂ ਉਹਨੂੰ ਪਤਾ ਹੀ ਲੱਗ ਗਿਆ ਹੋਊਗਾ ਸਵੇਰੇ, ਕਿਉਂਕਿ ਫੈਸਲਾ ਤਾਂ ਦਿਖਾਉਣ ਨੂੰ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਸੀ, ਫੈਸਲਾ ਤਾਂ ਸੁਖਬੀਰ ਬਾਦਲ ਨੇ ਪਹਿਲਾਂ ਤਾਂ ਲਿਆ ਵਾ, ਜੇ ਪਹਿਲਾਂ ਤਾਂ ਲਿਆ ਵਾ ਤਾਂ ਹੀ ਆਪਾਂ ਪਹਿਲਾਂ ਚਰਚਾ ਕਰ ਰਹੇ ਸੀ ਜੀ ਕਿ ਚੋਣ ਨਹੀਂ ਲੜਨੀ ਇਹਨਾਂ ਨੇ ਜੀ। ਸੋਹਣ ਸਿੰਘ ਠੰਡਲ ਪੁਰਾਣਾ ਅਕਾਲੀ ਹੈ, ਇਹਦਾ ਮਤਲਬ ਕੀ ਉਹਨੂੰ ਫਾਇਦਾ ਹੋਊਗਾ ਅਕਾਲੀ ਲੀਡਰਾਂ ਦਾ? ਇਸੇ ਤਰ੍ਹਾਂ ਮਤਲਬ ਜੇ ਮੈਂ ਗੱਲ ਕਰਾਂ ਤਾਂ ਜਿਹੜਾ ਰਵੀਕਰਨ ਸਿੰਘ ਕਾਹਲੋਂ ਹੈ, ਪਿਛੋਕੜ ਅਕਾਲੀ ਪਰਿਵਾਰ ਤੋਂ ਆਇਆ ਜੀ, ਇਹਦਾ ਮਤਲਬ ਡੇਰਾ ਬਾਬਾ ਨਾਨਕ ਦੇ ਵਿੱਚ ਉਹਨੂੰ ਫਾਇਦਾ ਮਿਲੂਗਾ। ਮਨਪ੍ਰੀਤ ਬਾਦਲ ਦਾ ਜੱਦੀ ਪੁਸ਼ਤੀ ਬਾਦਲ ਪਰਿਵਾਰ ਨਾਲ ਸਾਂਝ ਤੇ ਪਿਛੋਕੜ ਅਕਾਲੀ ਹੈ, ਕੀ ਇੱਥੇ ਉਹਨੂੰ ਫਾਇਦਾ ਮਿਲੂਗਾ? ਪਰ ਮਨਪ੍ਰੀਤ ਬਾਦਲ ਦੇ ਸਾਹਮਣੇ ਹਰਦੀਪ ਡਿੰਪੀ ਢਿੱਲੋਂ ਖੜਾ, ਉਹ ਤਾਜ਼ਾ ਤਾਜ਼ਾ ਅਕਾਲੀ ਦਲ ਚੋਂ ਆਇਆ ਜੀ, ਤੇ ਉਹਦਾ ਅਕਾਲੀ ਵਰਕਰਾਂ ਨਾਲ ਲੀਡਰਾਂ ਨਾਲ ਗਿੱਦੜਬਾਹੀ 'ਚ ਸੰਪਰਕ ਵੀ ਹੈਗਾ, ਕਿ ਉਹਨੂੰ ਫਾਇਦਾ ਮਿਲੂਗਾ? ਸੋ ਇਸ ਲਈ ਅਕਾਲੀ ਵਰਕਰ
ਕਾਂਗਰਸ ਨੂੰ ਫਾਇਦਾ ਦਿੰਦਾ ਕਿ ਨੁਕਸਾਨ ਦਿੰਦਾ ਹੈ, ਆਪ ਨੂੰ ਫਾਇਦਾ ਦਿੰਦਾ ਕਿ ਨੁਕਸਾਨ ਦਿੰਦਾ ਹੈ, ਭਾਜਪਾ ਨੂੰ ਫਾਇਦਾ ਦਿੰਦਾ ਕਿ ਨੁਕਸਾਨ ਦਿੰਦਾ ਹੈ। ਜਿਹਨੂੰ ਮਰਜ਼ੀ ਫਾਇਦਾ ਅਤੇ ਨੁਕਸਾਨ ਦੇਵੇ, ਕਿਤੇ ਇਹਦੇ ਵਿੱਚੋਂ ਅਜੇ ਵੀ ਸੁਖਬੀਰ ਧੜਾ ਇਹ ਰਾਜਨੀਤੀ ਤਾਂ ਨਹੀਂ ਕੱਢਣ ਨੂੰ ਫਿਰਦਾ ਕਿ ਜਦੋਂ ਅਗਲੀ ਵਾਰ 2027 ਦੀਆਂ ਵਿਧਾਨ ਸਭਾ ਚੋਣਾਂ ਆਉਣ, ਅਸੀਂ ਕਹੀਏ ਜੀ ਆਹ ਜਿਮਨੀ ਚੋਣਾਂ 'ਚ ਜੇ ਤੁਸੀਂ ਦੂਏ ਨੰਬਰ 'ਤੇ ਆਏ ਸੀ ਤਾਂ ਸਾਡੇ ਕਰਕੇ ਆਏ ਸੀ, ਜੇ ਕਿਤੇ ਤਿਕੋਣੇ ਮੁਕਾਬਲੇ 'ਚ ਆਏ ਸੀ ਸਾਡੇ ਕਰਕੇ ਆਏ ਸੀ, ਅਸੀਂ ਵੋਟ ਪਾਈ ਸੀ, ਹੁਣ ਸਾਡੇ ਨਾਲ ਗੱਠਜੋੜ ਕਰ ਲਓ। ਕਿਤੇ ਮੁੜ ਕੇ ਬੀਜੇਪੀ RSS ਦੀ ਝੋਲੀ 'ਚ ਆਪ ਇਹ ਤਾਂ ਨਹੀਂ ਪੈਣਾ, ਪਰ ਅੱਜ ਅਕਾਲੀ ਦਲ ਨੇ ਖੁਦ ਆਪਣੇ ਵੋਟਰਾਂ ਨੂੰ ਦੂਜਿਆਂ ਦੀ ਟਰੈਲੀ 'ਚ ਚੜਾ ਦਿੱਤਾ। ਤੇ ਦੀਪਕ ਜੀ ਹੁਣ ਇਸੇ ਹੀ ਲੜੀ ਦੇ ਵਿੱਚ ਇਹ ਵੀ ਦੱਸਿਓ, SGPC ਵਾਲੀ ਜਿਹੜੀ ਚੋਣ ਆ ਉਹਦਾ ਕੀ ਬਣਨਾ? ਜਨਾਬ ਉਹਦੇ ਵਿੱਚ ਤਾਂ 4 ਦਿਨ ਰਹਿ ਗਏ ਹੁਣ ਸਿਰਫ, ਅੱਜ 24 ਤਰੀਕ ਤਾਂ ਲੰਘ ਗਈ ਜੀ, 25, 26, 27 3 ਦਿਨ ਇਹ ਨੇ, ਤੇ 28 ਤਰੀਕ ਹੁੰਦਾ ਦੁਪਹਿਰੇ 12-1 ਵਜੇ ਤਾਂ ਕੰਮ ਹੋ ਜਾਣਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਚਲੋ ਅੱਜ ਸ਼ਾਮ ਪੈਂਦਿਆਂ ਪੈਂਦਿਆਂ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੇ ਕਿਹਾ ਕਿ SGPC ਚੋਣਾਂ 'ਚ ਸਾਡੇ ਉਮੀਦਵਾਰ ਮੁੜ ਕੇ ਐਡਵੋਕੇਟ ਹਰਜਿੰਦਰ ਸਿੰਘ ਮਤਲਬ ਹਰਜਿੰਦਰ ਸਿੰਘ ਹੀ ਹੋਣਗੇ, ਹੈ ਨਾ। ਸੋ ਇਸ ਲਈ ਧਾਮੀ ਹੋਰਾਂ ਨੂੰ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ SGPC ਪ੍ਰਧਾਨਗੀ ਲਈ ਬਾਦਲ ਧੜੇ ਨੇ ਮੁੜ ਕੇ ਉਮੀਦਵਾਰ ਬਣਾਇਆ। ਪਤਾ ਲੱਗ ਰਿਹਾ ਸੀ ਕਿ ਮਨ ਤੋਂ ਧਾਮੀ ਹੋਰੀ ਇਸ ਵਾਰ ਚੋਣ ਲੜਨ ਲਈ ਚੱਕ ਨਹੀਂ ਸੀ, ਪਰ ਇਹਨਾਂ ਕੋਲ ਉਹੀ ਮਜ਼ਬੂਤ ਧੜਾ ਸੀ। ਮੇਰਾ ਤਾਂ ਹੀ ਸਵਾਲ ਹੈ ਕਿ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਜਰਨੈਲ ਨੇ ਚੋਣ ਨਹੀਂ ਲੜਨੀ, ਤਾਂ ਇਹ ਵੀ ਤਾਂ ਪਾਰਟੀ ਓ ਲੜਦੀ ਆ ਨਾ SGPC ਚੋਣ ਵੀ। ਪਰ ਮੈਨੂੰ ਲੱਗਦਾ ਕਿ ਅਕਾਲੀ ਦਲ ਨੇ ਇਹ ਵੀ ਕਿਤੇ ਮੰਥਨ ਕੀਤਾ ਕਿ ਵੀ ਜਿਮਨੀ ਚੋਣਾਂ 'ਚ ਤਾਂ ਆਪਣਾ ਵੱਟਿਆ ਕੁਛ ਜਾਣਾ ਨੀ, ਖੱਟਿਆ ਕੁਛ ਜਾਣਾ ਨੀ, ਐਵੇਂ 3-4 ਨੰਬਰ ਦੀ ਲੜਾਈ ਲੜਨੀ ਹੈ, ਉਹਦੇ ਨਾਲ ਨਾ ਹੀ ਲੜੋ, ਹੈ ਨਾ। ਪਰ SGPC ਤੇ ਜੇ ਆਪਣੇ ਹੱਥੋਂ ਚਲੀ ਗਈ ਫਿਰ ਆਪਣੇ ਪੱਲੇ ਕੁਛ ਨੀ। ਇਸ ਲਈ ਬਾਦਲ ਧੜੇ ਦਾ ਪੂਰਾ ਜ਼ੋਰ, ਪੂਰਾ ਫੋਕਸ 28 ਤਰੀਕ ਵਾਲੀ SGPC ਚੋਣ ਤੇ ਹੈ। ਔਰ ਜਦੋਂ ਬੀਬੀ ਪਿਛਲੇ ਤੋਂ ਪਿਛਲੇ ਸਾਲ ਲੜੀ ਸੀ 2022 ਦੇ ਵਿੱਚ, ਤਦ 42 ਵੋਟਾਂ ਬੀਬੀ ਲੈ ਗਈ ਸੀ ਜਦ ਅਕਾਲੀ ਦਲ ਦੇ ਅੰਦਰ ਰਹਿ ਕੇ ਉਹਨੇ ਬਗਾਵਤ ਕੀਤੀ ਸੀ। ਪਰ ਅੱਜ ਉਹ ਸੁਧਾਰ ਲਹਿਰ ਵੱਲੋਂ ਉਮੀਦਵਾਰ ਹੈ, ਬਾਹਰ ਖੜੀ ਧਿਰ ਹੈ ਜਿਹੜੀ ਅਕਾਲੀਆਂ ਤੋਂ ਬਾਗੀ ਹੋ ਕੇ ਸ਼ਰੇਆਮ ਲੀ ਖਿੱਚ ਕੇ ਪਰਲੇ ਪਾਸੇ ਖੜੀ ਹੈ, ਤੇ ਹੁਣ ਉਹ ਸਾਰੇ ਲੀਡਰ ਜੋਰ ਜਮਾਇਸ਼ ਕਰ ਰਹੇ ਨੇ ਜੀ, ਤੇ ਬੀਬੀ ਦਾ ਰਸੂਖ ਵੀ, ਤੇ ਇਸ ਵਾਰ ਅਕਾਲੀ 2023 ਦੇ ਮੁਕਾਬਲੇ ਵੀ ਬਾਦਲ ਧੜਾ ਕਮਜ਼ੋਰ ਹੈ। ਇਹਦੇ ਵਿੱਚ ਕੀ ਬੀਬੀ ਜਗੀਰ ਕੌਰ ਵੱਧ ਵੋਟਾਂ ਲੈ ਜੂਗੀ, ਕੀ ਬੀਬੀ ਜਗੀਰ ਕੌਰ ਕਿਸੇ ਫੈਸਲਾ ਕੋਲ ਨਤੀਜੇ ਪਲਟਣ ਵਿੱਚ ਵੀ ਕਾਮਯਾਬ ਹੋਜੂਗੀ, ਜਿਵੇਂ ਕਿਸੇ ਸਮੇਂ ਜੱਥਾ ਗੁਰਚਰਨ ਸਿੰਘ ਟੌੜਾ ਬਾਗੀ ਹੋ ਕੇ ਲੜੇ ਸੀ ਤੇ ਕੈਪਟਨ ਅਮਰਿੰਦਰ ਗੁਪਤ ਤਰੀਕੇ ਨਾਲ ਸਮਰਥਨ ਦੇਣ ਲਈ ਕੋਸ਼ਿਸ਼ਾਂ ਕਰ ਰਹੇ ਸੀ, ਪਰ ਉਸ ਸਮੇਂ ਸ਼ਿਕਾਇਤਾਂ ਮਤਲਬ ਕਾਂਗਰਸ ਦੇ ਲੀਡਰ ਮਨਮੋਹਨ ਸਿੰਘ ਤੱਕ ਵੀ ਗਈਆਂ ਸੀ ਕਿ ਜੀ ਇਸ ਮਸਲੇ 'ਚ ਦਖਲ ਨਾ ਦੇਵੇ, ਇਹਨਾਂ ਨੂੰ ਰੋਕਿਆ ਜਾਵੇ, ਹੈ ਨਾ। ਤੇ ਬਾਦਲ NDA ਦਾ ਹਿੱਸਾ ਵੀ ਸੀ, ਉਹ ਪ੍ਰਕਿਰਿਆ ਵੀ ਸੀ ਸਾਰੀ, ਪਰ ਇਸ ਵਾਰ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆਂ 'ਚ ਨਹੀਂ ਹੈਗੇ, ਸੁਖਬੀਰ ਬਾਦਲ ਨਾਲ NDA ਹੈ ਨਾ BJP ਹੈ, ਤੇ ਕਿਹਾ ਤਾਂ ਇਹ ਜਾ ਰਿਹਾ ਇਹਨਾਂ ਹੀ ਤੁਹਾਡੇ ਵੱਲੋਂ ਕਿ NDA ਤੇ BJP ਤਾਂ ਉੱਧਰਲੇ ਪਾਸੇ ਹੈ, ਹੈ ਨਾ। ਸੋ ਇਹ ਸਾਰੀ ਸਥਿਤੀ ਦੇ ਵਿੱਚ ਸਾਨ ਨਹੀਂ ਹੋਏਗਾ, ਪਰ ਫਿਰ ਵੀ ਮੈਂਬਰਾਂ ਦੇ ਹਵਾਲੇ ਨਾਲ, ਅਜੇ ਵੀ ਧਾਮੀ ਹੋਰਾਂ ਦੇ ਹਵਾਲੇ ਨਾਲ ਮੰਨਿਆ ਜਾ ਰਿਹਾ ਕਿ ਇਹ ਪਲੜਾ ਭਾਰੀ ਹੈ, ਪਰ ਅਜੇ 28 ਤਰੀਕ ਦੇ ਵਿੱਚ 3 ਦਿਨ ਪਏ ਨੇ, ਪਤਾ ਨਹੀਂ ਇਸ ਵਾਰ ਦੋਵੇਂ ਤਰ੍ਹਾਂ ਦੇ ਮੱਥਿਆਂ 'ਤੇ ਤੁਹਾਨੂੰ ਪਸੀਨੇ ਦੀਆਂ ਬੂੰਦਾਂ ਦਿਖ ਸਕਦੀਆਂ। ਦੀਪਕ ਜੀ, ਆਮ ਆਦਮੀ ਪਾਰਟੀ ਹੈ, ਦੇਖੋ ਜਿਹੜੀਆਂ ਵੀ ਪਾਰਟੀਆਂ ਹੁੰਦੀਆਂ ਆਪਣੇ ਇੱਕ ਸਟਾਰ ਪ੍ਰਚਾਰਕਾਂ ਦੀ ਲਿਸਟ, ਇੱਕ ਸੂਚੀ ਤਿਆਰ ਕੀਤੀ ਜਾਂਦੀ ਹੈ ਵੀ ਕਿਹੜੇ ਕਿਹੜੇ ਅਜਿਹੇ ਪ੍ਰਚਾਰਕ ਨੇ ਜਿਨ੍ਹਾਂ ਦੇ, ਜਿਹੜੇ ਕਹਿ ਲਓ ਵੀ ਇਹ ਪੋਲੀਟੀਕਲ ਇਨਫਲੂਐਂਸਰ ਨੇ, ਅੱਜ ਕੱਲ੍ਹ ਇਹ ਬੜਾ ਸ਼ਬਦ ਚੱਲਦਾ ਨਾ ਇਨਫਲੂਐਂਸਰ ਹੈ ਜੀ ਫਲਾਣਾ, ਜਿਹੜੇ ਸਟਾਰ ਪ੍ਰਚਾਰਕ ਨੇ 40 ਦੀ ਸੂਚੀ ਆ, ਉਹਨਾਂ ਦੇ ਵਿੱਚੋਂ ਨੰਬਰ 1 ਸਟਾਰ ਪ੍ਰਚਾਰਕ ਕੇਜਰੀਵਾਲ ਨੇ, ਭਗਵੰਤ ਮਾਨ ਇਸ ਲਿਸਟ ਦੇ ਵਿੱਚ ਕਿਹੜੇ ਨੰਬਰ 'ਤੇ ਆਉਂਦੇ ਨੇ ਜੀ? ਇਹ ਸਟਾਰ ਪ੍ਰਚਾਰਕ ਵੈਸੇ ਤਾਂ ਹੀ ਹੁੰਦੇ ਨੇ ਕਿ ਜੀ ਇਹ ਪ੍ਰਚਾਰ ਕਰਨਗੇ, ਮਾਹੌਲ ਬਣਾਉਣਗੇ, ਪਰ ਇੱਕ ਲਿਮਿਟ ਹੁੰਦੀ ਹੈ ਕਿ ਤੁਸੀਂ 40 ਤੱਕ ਸਟਾਰ ਪ੍ਰਚਾਰਕ ਰੱਖ ਸਕਦੇ ਹੋ, ਤੇ ਉਹਨਾਂ ਦੇ ਰਾਹੀਂ ਫਿਰ ਖਰਚੇ ਵੀ ਪਾਉਣੇ ਹੁੰਦੇ ਨੇ। ਸੋ ਇਹ ਪਾਰਟੀ ਫੰਡ 'ਚ ਆ ਜਾਂਦਾ, ਫਿਰ ਪਾਰਟੀ ਦੇ ਉਮੀਦਵਾਰ 'ਤੇ ਖਰਚਾ ਨਹੀਂ ਪੈਂਦਾ, ਇਸ ਲਈ ਇਹ ਖਰਚੇ ਨੂੰ ਸੈਟਲ ਕਰਨ ਦਾ ਵੀ ਤਰੀਕਾ ਹੁੰਦਾ, ਇਹ ਲਿਸਟ ਜਾਰੀ ਕਰਨਾ। ਲੱਭਦੇ ਨਹੀਂ ਨਾ ਜੋ ਕਈ ਬੰਦੇ, ਮਤਲਬ 8-10 ਬੰਦੇ ਲੱਭਣਗੇ ਤੁਹਾਨੂੰ ਪ੍ਰਚਾਰ ਕਰਦੇ, ਪਰ ਫਿਰ ਵੀ 40। ਹਾਂ, ਅਰਵਿੰਦ ਕੇਜਰੀਵਾਲ ਨੰਬਰ 1 ਸਟਾਰ ਪ੍ਰਚਾਰਕ ਨੇ ਆਮ ਆਦਮੀ ਪਾਰਟੀ ਦੇ, ਤੇ ਨੰਬਰ 2 ਮਨੀਸ਼ ਸਿਸੋਦੀਆ ਨੇ, ਤੇ ਫਿਰ ਨੰਬਰ 3 ਤੇ ਭਗਵੰਤ ਮਾਨ ਨੇ, ਤੇ ਨੰਬਰ 4 ਤੇ ਨਵੀਂ ਬਣੀ ਦਿੱਲੀ ਦੀ ਮੁੱਖ ਮੰਤਰੀ ਆਤਸ਼ੀ ਹੈ, ਤੇ ਨੰਬਰ 5 ਤੇ ਸੰਜੇ ਸਿੰਘ, ਤੇ ਨੰਬਰ 6 ਤੇ ਸੰਦੀਪ ਪਾਠਕ ਜੀ। ਹੁਣ ਮਤਲਬ 6 ਨੰਬਰ ਤੱਕ ਜੇ ਸੰਦੀਪ ਪਾਠਕ ਆ ਗਿਆ ਤਾਂ ਤੁਹਾਡੇ ਮਨ 'ਚ ਵੀ, ਸਰੋਤਿਆਂ ਦੇ ਮਨ 'ਚ ਵੀ ਜਾ ਰਿਹਾ ਹੋਊਗਾ ਕਿ 7ਵੇਂ ਨੰਬਰ 'ਤੇ ਤਾਂ ਰਾਘਵ ਚੱਡਾ ਹੀ ਹੋਊਗਾ ਨਾ। ਨਹੀਂ ਜਨਾਬ, ਰਾਘਵ ਚੱਡਾ ਦਾ ਨੰਬਰ 11ਵਾਂ ਨੰਬਰ ਹੈ, ਟੌਪ 10 'ਚ ਵੀ ਨਹੀਂ, ਇਹਦੇ ਵੀ ਮਾਇਨੇ ਨੇ। ਹਾਂ, ਤੁਸੀਂ ਹਿਸਾਬ ਲਾ ਲਓ। ਹਾਂ, ਟੌਪ 10 ਬਹੁਤ ਫੇਮਸ ਸ਼ਬਦ ਹੈ ਨਾ, ਟੀਵੀ ਸ਼ੋਅ ਸ਼ੂ ਜੇ ਗਾਣਿਆਂ ਗੁਣਿਆਂ ਜਾਂ ਜਿਵੇਂ, ਉਦੋਂ ਟੌਪ 10 'ਚ ਵੀ ਨਹੀਂ ਹੈ, ਹੈ ਨਾ, ਟ੍ਰੈਂਡਿੰਗ ਤੋਂ ਬਾਹਰ ਹੈ ਜੀ। 11ਵੇਂ ਨੰਬਰ 'ਤੇ ਹੈ ਰਾਘਵ ਚੱਡਾ, ਪਰ ਤੁਸੀਂ ਇੱਕ ਹੋਰ ਪਹਿਲੂ ਦੇਖੋ, ਹਰਭਜਨ ਸਿੰਘ
ਦਿਖਿਆ ਨਹੀਂ ਅਜੇ ਇਹਨਾਂ ਲਈ ਕੰਮ ਕਰਦਾ ਆਮ ਆਦਮੀ ਪਾਰਟੀ ਲਈ, ਜੀ ਪਰ ਉਹਨੂੰ 12ਵੇਂ ਨੰਬਰ ਤੇ ਰੱਖਿਆ ਤੇ ਜਿਹੜੇ ਚੀਫ ਚੀਫ ਇਹਨਾਂ ਲਈ ਕੰਮ ਕਰਦੇ ਨੇ, ਚਾਹੇ ਉਹ ਮੀਤ ਹੇਅਰ ਹੈ, ਚਾਹੇ ਉਹ ਮਤਲਬ ਕਿ ਮਾਲਵਿੰਦਰ ਕੰਗ ਹੈ, ਚਾਹੇ ਉਹ ਹਰਪਾਲ ਚੀਮਾ ਹੈ, ਹੈ ਚਾਹੇ ਉਹ ਅਮਨ ਅਰੋੜਾ, ਉਹਨਾਂ ਸਾਰਿਆਂ ਦੀ ਵਾਰੀ 17ਵੇਂ ਨੰਬਰ ਤੋਂ ਸ਼ੁਰੂ ਹੁੰਦੀ ਹੈ। ਜੀ ਸੋ ਫਿਰ ਉਹ ਤੋਂ ਬਾਅਦ ਸਾਰੇ ਕੈਬਨਿਟ ਮੰਤਰੀ, ਪੰਜਾਬ ਦੇ ਲੀਡਰ, ਇਹ ਸਾਰਿਆਂ ਦੀ ਵਾਰੀ ਹੈ। ਇੰਜ 40ਆਂ ਦੀ ਸੂਚੀ ਆਮ ਆਦਮੀ ਪਾਰਟੀ ਨੇ ਜਾਰੀ ਕੀਤੀ ਹੈ। ਕੱਲ ਸੰਦੀਪ ਪਾਠਕ ਤੇ ਭਗਵੰਤ ਮਾਨ ਇਕੱਠੇ ਬੈਠੇ ਸੀ, ਉਹਨਾਂ ਨੇ ਚਾਰੋ ਵਿਧਾਨ ਸਭਾ ਜਿੱਥੇ ਜਿਵੇਂ ਚੋਣਾਂ ਹੋਣੀਆਂ ਉਹਨਾਂ ਦੇ ਲੀਡਰਾਂ ਵਰਕਰਾਂ ਨਾਲ ਬੈਠ ਕੇ ਮੰਥਨ ਕੀਤਾ। ਇੱਕ ਇੱਕ ਬੰਦਾ ਇੰਚਾਰਜ ਲਾਇਆ ਪੰਜ ਪੰਜ ਪਿੰਡਾਂ ਪਿੱਛੇ। ਜਿਵੇਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ ਨਾ, ਪੰਨਾ ਪ੍ਰਧਾਨ ਇਕੱਲੇ ਇਕੱਲੇ ਪੇਜ ਦਾ ਪ੍ਰਧਾਨ ਹੁੰਦਾ, ਇਹਨਾਂ ਨੇ ਪੰਜ ਪੰਜ ਪਿੰਡਾਂ ਦਾ, ਪੰਜ ਪੰਜ ਪਿੰਡਾਂ ਦਾ ਇੱਕ ਇੱਕ ਪ੍ਰਧਾਨ ਬਣਾਇਆ ਕਿ ਵੀ ਪੰਜ ਪਿੰਡ ਤੇਰੀ ਨਿਗਰਾਨੀ ਹੇਠ ਹੋਣੇ ਨੇ। ਸੋ ਦਿੱਲੀ ਵਾਲਿਆਂ ਨੇ ਮੋਰਚਾ ਸਾਂਭ ਲਿਆ, ਸੰਦੀਪ ਪਾਠਕ ਦੀ ਟੀਮ ਨੇ ਕੰਮ ਸੰਭਾਲ ਲਿਆ ਚਾਰੇ ਥਾਵਾਂ ਦੇ ਉੱਤੇ। ਹੁਣ ਦੇਖਣ ਵਾਲੀ ਗੱਲ ਹੋਈ ਕਿ ਭਗਵੰਤ ਮਾਨ ਉਵੇਂ ਸਟਾਰ ਪ੍ਰਚਾਰਕ ਬਣ ਕੇ ਜਾਣਗੇ ਜਿਵੇਂ ਜਲੰਧਰ 'ਚ ਦਿਖਦੇ ਸੀਗੇ, ਜਾਂ ਇੱਥੇ ਸਿਰਫ ਡੀਪੀ ਢਿੱਲੋਂ ਤੱਕ ਰਹਿਣਗੇ, ਜਾਂ ਮੂੰਹ ਦਿਖਾਈ ਸਾਰੇ ਕਿਤੇ ਕਰਨਗੇ, ਪਰ ਕੰਟਰੋਲ ਸੰਦੀਪ ਪਾਠਕ ਕੋਲ। ਹਾਂ, ਸਟਾਰ ਪ੍ਰਚਾਰਕਾਂ ਦੀ ਗੱਲ ਚੱਲੀ ਤਾਂ ਅੱਜ ਬੀਜੇਪੀ ਨੇ ਵੀ ਸੂਚੀ ਜਾਰੀ ਕੀਤੀ ਹੈ ਸਟਾਰ ਪ੍ਰਚਾਰਕਾਂ ਦੀ। ਅੱਛਾ ਜੀ। ਤੇ ਬੀਜੇਪੀ ਨੇ ਵੀ ਜੀ 40 ਆਪਣੇ ਬੰਦੇ ਆ ਐਲਾਨ ਤੇ, ਸੋ ਤਾਂ ਸਵੇਰ ਤੱਕ ਕਾਂਗਰਸ ਦੀ ਵੀ ਆਜੂਗੀ। 40 ਉਮੀਦਵਾਰ, 40 ਸਟਾਰ ਪ੍ਰਚਾਰਕ ਜਿਹੜੇ ਐਲਾਨੇ ਆ, ਉਹਨਾਂ ਨੇ ਕਮਾਲ ਕੀਤਾ। ਉਹਨਾਂ ਨੇ ਉਹ ਸੁਨੀਲ ਜਾਖੜ ਜਿਹੜੇ ਅਸਤੀਫਾ ਦੇ ਹੀ ਬੈਠੇ ਨੇ ਭੱਜਣ ਨੂੰ ਫਰਾਰ ਨੇ, ਤੇ ਪਤਾ ਨੀ ਹੁਣ ਭਗਵੰਤ ਮਾਨ ਨੂੰ ਜਿਵੇਂ ਇੱਧਰ ਕਹਿੰਦੇ ਕਿ ਸੈਟਿੰਗ ਹੋ ਗਈ, ਉੱਧਰ ਹੋ ਸਕਦਾ ਸੁਨੀਲ ਜਾਖੜ ਦੀ ਸੈਟਿੰਗ ਵੀ ਹੋ ਗਈ ਹੋਵੇ। ਸਟਾਰ ਪ੍ਰਚਾਰਕਾਂ ਦੀ ਸੂਚੀ ਸੁਨੀਲ ਜਾਖੜ ਦੇ ਨਾਮ ਤੋਂ ਸ਼ੁਰੂ ਹੁੰਦੀ ਹੈ। ਬੀਜੇਪੀ ਚ ਸਭ ਤੋਂ ਉੱਪਰ ਜੇ ਕੋਈ ਨਾਮ ਹੈ ਤਾਂ ਸੁਨੀਲ ਜਾਖੜ ਦਾ, ਪਰ ਕੈਪਟਨ ਅਮਰਿੰਦਰ ਦਾ ਨਾਮ 12ਵੇਂ ਨੰਬਰ ਤੇ ਹੈ ਜਨਾਬ। ਮਤਲਬ ਆਮ ਆਦਮੀ ਪਾਰਟੀ ਲਈ ਜਿਹੜੇ ਨੰਬਰ ਤੇ ਹਰਭਜਨ ਸਿੰਘ ਭੱਜੀ ਹੈ ਨਾ, ਭਾਜਪਾ ਲਈ ਹੁਣ ਉਸ ਨੰਬਰ ਤੇ ਕੈਪਟਨ ਅਮਰਿੰਦਰ ਸਿੰਘ ਹੈ। ਇਹ ਆ ਰਾਜਨੀਤੀ ਦਾ ਕਿੱਥੇ ਲਿਆ ਕੇ ਖੜਾ ਆਉਂਦੀ ਆ ਤੁਹਾਨੂੰ, ਹੈ ਨਾ। ਸੋ ਇਹਦੇ ਵਿੱਚ ਠੀਕ ਆ, ਮਤਲਬ ਨਾਇਬ ਸਿੰਘ ਸੈਣੀ ਵੀ ਹੈਗੇ ਆ, ਇਹਦੇ ਵਿੱਚ ਤਰੁਣ ਚੁੱਗ ਵੀ ਹੈਗੇ ਆ, ਗਜਿੰਦਰ ਸ਼ੇਖਾਵਤ ਵੀ ਹੈ, ਅਨੁਰਾਗ ਠਾਕਰ ਵੀ ਹੈ, ਰਵਨੀਤ ਬਿੱਟੂ ਦਾ ਨਾਮ ਵੀ ਹੈ, ਵਿਜੇ ਰੂਪਾਣੀ ਵੀ ਹੈ, ਅਮਰਿੰਦਰ ਦੀ ਆਪਾਂ ਗੱਲ ਕੀਤੀ, ਅਮਰਿੰਦਰ ਕਾਲੀਆ ਵੀ, ਸਮ੍ਰਿਤੀ ਇਰਾਨੀ ਵੀ ਹੈ, ਚਰਨਜੀਤ ਅਟਵਾਲ ਵੀ ਹੈਗਾ, ਹੈ ਨਾ, ਅਵਿਨਾਸ਼ ਰਾਏ ਖੰਨਾ, ਤੇ ਫਿਰ ਪੰਜਾਬ ਵਾਲੇ ਲੀਡਰ ਸ਼ੁਰੂ ਹੋ ਗਏ, ਗਰੇਵਾਲ ਹੋਰੀ, ਹੈ ਨਾ, ਤੇ ਇਹ ਸਾਰਾ ਏਦਾਂ ਇਹਨਾਂ ਦੇ ਵੀ 40 ਐਲਾਨੇ ਆ। ਸੋ ਜੀ ਇੱਥੇ ਵੀ ਮਤਲਬ ਦੇਖਣ ਵਾਲਾ ਹੋਊਗਾ ਕਿਹਦਾ ਸਟਾਰ ਚੱਲਦੇ ਆ, ਕਿਹਦੇ ਸਿਤਾਰੇ ਚਮਕਦੇ ਆ, ਕਿਹਦੇ ਨਹੀਂ। ਇਹ 13 ਨੂੰ ਵੋਟਾਂ ਨਾਲ ਤੇ 23 ਨੂੰ ਨਤੀਜਿਆਂ ਨਾਲ ਪਤਾ ਲੱਗੂਗਾ। ਅੱਜ ਅੰਮ੍ਰਿਤਾ ਬੜਿੰਗ ਨੇ ਕਾਗਜ਼ ਭਰਤੇ ਜੀ, ਅੱਜ ਮਨਪ੍ਰੀਤ ਬਾਦਲ ਨੇ ਕਾਗਜ਼ ਭਰਤੇ, ਅੱਜ ਮਤਲਬ ਡੀਪੀ ਢਿੱਲੋਂ ਨੇ ਕਾਗਜ਼ ਭਰਤੇ, ਹੈ ਨਾ, ਅੱਜ ਮਤਲਬ ਇਸੇ ਤਰ੍ਹਾਂ ਈਸ਼ਾਨ ਚੱਬੇਵਾਲ ਨੇ ਕਾਗਜ਼ ਭਰਤੇ। ਸੋ ਵੱਖ ਵੱਖ ਪਾਰਟੀ ਲੀਡਰਾਂ ਨੇ ਅੱਜ ਕਾਗਜ਼ ਭਰਨ ਦਾ ਕੰਮ ਵੀ ਸ਼ੁਰੂ ਕਰਤਾ। ਤੇ ਉੱਧਰ ਮਤਲਬ ਸਿਮਰਜੀਤ ਮਾਨ ਹੋਰਾਂ ਨੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗਿੱਦੜਬਾਹਾ ਹਲਕੇ ਤੋਂ ਕ੍ਰਿਸ਼ਨ ਭਗਵਾਨ ਸਿੰਘ ਹੋਰੀ ਜਿਹੜੇ ਬਹਿਬਲ ਕਲਾਂ ਗੋਲੀ ਕਾਂਡ ਸ਼ਹੀਦ ਹੋ ਗਏ ਸੀ, ਉਹਨਾਂ ਦੇ ਬੇਟੇ ਸੁਖਰਾਜ ਸਿੰਘ ਨੂੰ ਮੈਦਾਨ 'ਚ ਉਤਾਰਤਾ। ਸੋ ਇਹਦੇ ਨਾਲ ਗਿੱਦੜਬਾਹਾ ਦੇ ਵਿੱਚ ਇੱਕ ਹੋਰ ਪੱਖ ਵੀ ਉਭਰਿਆ ਆ, ਜਦੋਂ ਕਿ ਬਰਨਾਲਾ ਦੇ ਵਿੱਚੋਂ ਕੀਤੂ ਹੋਰਾਂ ਦਾ ਪਰਿਵਾਰ 'ਚੋਂ ਵੀ ਬਾਗੀ ਉਮੀਦਵਾਰ ਅਕਾਲੀ ਧੜੇ ਵੱਲੋਂ ਖੜਾ ਹੋ ਗਿਆ। ਹੋ ਸਕਦਾ ਹੈ ਕਿ ਡੇਰ ਬਾਬਾ ਨਾਨਕ 'ਚ ਲੰਗਾਹ ਦਾ ਮੁੰਡਾ ਵੀ ਹੁਣ ਬਾਗੀ ਖੜਾ ਹੋ ਜਾਵੇ। ਸੋ ਇਸ ਲਈ ਅਕਾਲੀ ਦਲ ਦੇ ਘਰੇ ਬਗਾਵਤ ਹੈ ਬਾਦਲ ਦੇ ਘਰੇ, ਜਾਂ ਬਾਦਲ ਨੇ ਖੁਦ ਇਸ਼ਾਰਾ ਕਰਤਾ ਸੁਖਬੀਰ ਬਾਦਲ ਨੇ ਕਿ ਦੇਖੋ ਪਾਰਟੀ ਪੱਧਰ ਤੇ ਨਹੀਂ ਲੜ ਸਕਦੇ, ਪਰ ਤੁਸੀਂ ਉਹ ਲੜ ਲਓ ਜੀ। ਦੀਪਕ ਜੀ ਦੱਸਿਓ, ਝੋਨੇ ਦੀ ਲਿਫਟਿੰਗ ਸੰਬੰਧੀ ਜਿਹੜਾ ਮਾਮਲਾ, ਉਹ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ, ਕੀ ਚੱਲ ਰਿਹਾ ਜੀ ਇਸ ਮਾਮਲੇ 'ਚ ਅੱਗੇ? ਬਿਲਕੁਲ ਜੀ, ਅੱਜ 24 ਤਰੀਕ ਹੋ ਗਈ, 1 ਤਰੀਕ ਤੋਂ ਝੋਨੇ ਦੀ ਸਰਕਾਰੀ ਤੌਰ ਤੇ ਖਰੀਦ ਸ਼ੁਰੂ ਸੀ, ਪਰ 24 ਤਰੀਕ ਤੱਕ ਸਮਤਲ ਨਹੀਂ ਹੋ ਪਾਈ ਇਹ ਖਰੀਦ, ਇੱਕ ਸੁਰ ਨਹੀਂ ਹੋ ਪਾਈ। ਮਤਲਬ ਥੋੜੀ ਬਹੁਤ ਹੋ ਗਈ, ਥੋੜੀ ਬਹੁਤ ਚੱਕ ਲਈ, ਸਰਕਾਰ ਅੰਕੜਿਆਂ 'ਚ ਦਿਖਾਈ ਜਾਵੇ, ਪਰ ਢੇਰ ਲੱਗੇ ਹੋਏ ਨੇ ਮੰਡੀਆਂ ਦੇ ਵਿੱਚ, 8-8 ਦਿਨ, 9-9 ਦਿਨ ਕਿਸਾਨ ਨੂੰ ਰੁਲਣਾ ਪੈ ਰਿਹਾ, ਘਾਟੇ ਤੇ ਪ੍ਰਾਈਵੇਟ ਕੋਈ ਚੱਕਦਾ, ਕੋਈ ਕੁਛ ਕਰਦਾ। ਸੋ ਬੜਾ ਖੇਲ ਚੱਲ ਰਿਹਾ, ਆੜ੍ਹਤੀਆ ਵੀ ਖੁਸ਼ ਨਹੀਂ, ਸ਼ੈਲਰ ਮਾਲਕ ਵੀ ਖੁਸ਼ ਨਹੀਂ, ਕੇਂਦਰ ਤੱਕ ਨੇ ਮੀਟਿੰਗਾਂ ਕਰ ਲਈਆਂ, ਪੰਜਾਬ ਸਰਕਾਰ ਨੇ ਦਾਅਵੇ ਕਰ ਲਏ, ਕਿਸਾਨਾਂ ਨਾਲ ਮੁਲਾਕਾਤਾਂ ਕਰ ਲਈਆਂ, ਸ਼ੈਲਰ ਮਾਲਕ ਮਨਾ ਲਏ, ਪਰ ਉਹਦੇ ਬਾਵਜੂਦ ਵੀ ਮਾਮਲਾ ਤਣ ਪੱਤਣ ਲੱਗਦਾ ਨਜ਼ਰ ਨਹੀਂ ਆਇਆ ਤੇ ਆਖਰ ਅਦਾਲਤ 'ਚ ਪਹੁੰਚ ਗਿਆ ਜੀ। ਸੋ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ ਤੇ ਉੱਥੇ ਸੁਣਵਾਈ ਹੋਈ, ਸੁਣਵਾਈ ਹੋਣ ਤੋਂ ਬਾਅਦ ਅਗਲੀ ਤਰੀਕ 29 ਅਕਤੂਬਰ ਪਈ ਹੈ, ਪਰ 29 ਅਕਤੂਬਰ ਨੂੰ ਇਹ ਸਾਰੀ ਸਥਿਤੀ ਦੇ ਲਈ FCI ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ ਜਵਾਬ ਦਾਖਲ ਕਰਾਉਣ ਦੇ ਨਿਰਦੇਸ਼ ਹੋ ਗਏ ਨੇ ਜੀ। ਸੋ ਇਸ ਲਈ ਸੂਬਾ ਸਰਕਾਰ ਵੀ ਤੇ ਕੇਂਦਰ ਸਰਕਾਰ ਵੀ ਤੇ FCI ਵੀ ਇਹਨਾਂ ਧਿਰਾਂ ਨੂੰ ਨੋਟਿਸ ਹੋਇਆ, ਇੱਕ ਤਰ੍ਹਾਂ ਨਾਲ ਤਲਬ ਹੋਇਆ ਤੇ ਜਵਾਬ ਦੇਣਾ ਪਏਗਾ। ਪਰ ਇਹਦੇ ਦਰਮਿਆਨ ਹੀ ਪੰਜਾਬ ਸਰਕਾਰ ਦਾ ਜਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਲੀਡਰਾਂ ਦੀ ਇਹ ਬਿਆਨਬਾਜ਼ੀ ਕਿ ਜੀ ਅਸੀਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕੇਂਦਰ ਸਾਥ ਨਹੀਂ ਦੇ ਰਿਹਾ, ਕੇਂਦਰ ਕਿਸਾਨੀ ਅੰਦੋਲਨ ਦਾ ਬਦਲਾ ਲੈ ਰਿਹਾ, ਮਤਲਬ ਬਲੇਮ ਗੇਮ ਵੀ ਸ਼ੁਰੂ ਹੋ ਗਈ ਹੈ। ਇਹ ਚੋਣ ਮੁੱਦਾ ਵੀ ਬਣੂਗੀ ਜੀ, ਇਹ ਜ਼ਿਮਨੀ ਚੋਣਾਂ ਦੇ ਵਿੱਚ 4 ਹਲਕਿਆਂ ਦੇ ਵਿੱਚ ਮੁੱਦਾ ਬਣੂਗੀ। ਆਮ ਆਦਮੀ ਪਾਰਟੀ ਕਹੂਗੀ ਸਾਡਾ ਸਹੀ ਸੀ, ਕਾਂਗਰਸੀ ਕਹਿਣਗੇ ਸਾਡੇ ਟਾਈਮ ਸਹੀ ਚੁੱਕ ਹੁੰਦੀ ਸੀ,
है ना। इस लई इह इसदा राजनीतिक मुद्दा भी बनना है। बेशक मनिया जा रहा है कि हुण अगले 2-3 दिनों दे विच घट्टो घट्ट 4 हल्कियां जिथे जिथे चोण है उत्थे तां सारा कुछ सरकार झोंक दू कि जो मर्जी करो, एक बार बोरियां च पवाओ ते पैसे दो। पर उहदे बावजूद भी जिहदे कहिंदे 7-7, 8-8 दिन मंडियां च लग गए, ਉਹ ਸੈਟੀਸਫਾਈ ਹੋਊਗਾ ਕਿ ਨਹੀਂ ਹੋਊਗਾ। ਸੋ ਇਸ ਲਈ ਜ਼ਿਮਨੀ ਚੋਣਾਂ ਦਾ ਮੁੱਦਾ ਵੀ ਬਣਨਾ ਤੇ ਕਿਸਾਨਾਂ ਨੇ ਫਿਰ ਇੱਕ ਵਾਰ ਧਰਨਿਆਂ ਦਾ ਐਲਾਨ ਕਰ ਦਿੱਤਾ, ਜਿਹਦੇ ਨਾਲ ਪੰਜਾਬ 'ਚ ਹੁਣ ਲਗਾਤਾਰ ਟਕਰਾਅ ਵਾਲੀ ਸਥਿਤੀ ਵੀ ਆਮ ਜਨਤਾ ਦੀ ਬਣਦੀ ਜਾ ਰਹੀ ਹੈ ਕਿ ਰੋਜ਼ ਧਰਨੇ, ਰੋਜ਼ ਮੁਜ਼ਾਹਰੇ, ਇਸ ਪਹਿਲੂ ਕਰਕੇ ਵੀ ਔਖਾ ਹੋ ਰਿਹਾ। ਸੋ ਇਹ ਝੋਨਾ ਪੰਜਾਬ ਦੇ ਲਈ ਜਿੱਥੇ ਮੁਸ਼ਕਲ ਬਣਿਆ ਉੱਥੇ ਸਰਕਾਰਾਂ ਦੇ ਲਈ ਵੀ ਤੇ ਉਹਨਾਂ ਲਈ ਮੁਸ਼ਕਲ ਬਣਿਆ, ਤੇ ਕਿਸਾਨ ਵਿਚਾਰਾ ਦੇਖ ਰਿਹਾ ਜਿਹਦੀ 6 ਮਹੀਨੇ ਬਾਅਦ ਫਸਲ ਆਉਣੀ ਹੈ, ਉਹਦੇ ਨਾਲ ਉਹਦੇ ਘਰੇ 4 ਛਿੱਲੜ ਆਉਣੇ ਆ, ਉਹ ਅਜੇ ਇੰਤਜ਼ਾਰ ਕਰ ਰਿਹਾ ਕਿ ਮੇਰੀ ਦੀਵਾਲੀ ਕਿਹੋ ਜਿਹੀ ਲੰਘੂਗੀ।